ना तो अनुकी लोड सी की दरवाजा खोलन दी ते तेनू की लोड सी उन्हां नू बुरा भला कहन दी दान पुन करन दी इच्छा नहीं ना ते ना सही चोर पखंडी कहन दी की लोड सी ना हुण मैनू अंदर बुला के सोफे ते बिठाउंदा लोकी बेटा उन्हां नू अपने सिरां ते बिठाउंदे ने दाराई दी जे इज्जत नहीं ना कर सकदे तो उन्हू जलील भी ना करो ओफो मम्मी तुसी कदों तो इन्हां साधां दी तरफदारी करन लग पए हो कदों तो इन्हां नू मन्नन लग पए हो मैं किसे नू नहीं मन्नदी पर मैं तेरे वांग दारा किसे साध नू जलील करके भी नहीं कटदी की पता किस रूप विच रब साढ़े दर ते आ जाए मम्मी तुसी इन्हां साधां नू रब दा रूप दिंदे हो की गल हो गई बड़ा खुल के हस रहे हो आ देख ला आरती समझा ला छोटी की होया इन्हे दारा साध नू जलील करके कटिया हाले भी मजाक उड़ाई जाता है मम्मी ना उस सर्कस वाले जोकर दे करके ना मेरे नाल खवा होई जांदे मम्मी की होया कौन सी ओहो ਉਹਦਾ ਉਹਦੇ ਚੇਲੇ ਕਹਿ ਰਹੇ ਸੀ ਆਰਤੀ ਕਿ ਗੋਟੇ ਵਾਲਾ ਸਾਧ ਹੈ ਗੋਟੇ ਵਾਲਾ ਖਾਲੂ ਕੋਈ ਆਏਗਾ ਮੋਤੀਆਂ ਵਾਲਾ ਸਾਧ ਆਏਗਾ ਫਿਰ ਪਰਸੋਂ ਵੀ ਆਏਗਾ ਤਾਰਿਆਂ ਵਾਲਾ ਸਾਧ ਆਏਗਾ ਗੱਲ ਸੁਣੋ ਜੇ ਮੰਮੀ ਜੀ ਨੂੰ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਕਿਉਂ ਕਿਸੇ ਦਾਰਾ ਸਾਧੂ ਨੂੰ ਪੁੱਠਾ ਸਿੱਧਾ ਬੋਲਦੇ ਹੋ ਚੰਗਾ ਬਾਬਾ ਨਹੀਂ ਬੋਲਦਾ ਕਾਕਾ ਤੈਨੂੰ ਪਤਾ ਨਹੀਂ ਜੇ ਸਾਧਾਂ ਨੂੰ ਗੁੱਸਾ ਆ ਜਾਏ ਨਾ ਤਾਂ ਬਹੁਤ ਕੁਛ ਕਰ ਸਕਦੇ ਨੇ ਸਿੱਧੀਆਂ ਦੀਆਂ ਪੁੱਠੀਆਂ ਪਾ ਦਿੰਦੇ ਨੇ ਬੜੀ ਦੇਰ ਬਾਅਦ ਮੇਰੇ ਘਰ 'ਚ ਖੁਸ਼ੀਆਂ ਆਈਆਂ ਮੈਂ ਨਹੀਂ ਚਾਹੁੰਦੀ ਮੇਰੇ ਘਰ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗੇ ਅੱਛਾ ਮੰਮੀ ਨਹੀਂ ਕਹਿੰਦਾ ਅੱਗੇ ਤੋਂ ਕੋਈ ਸਾਧ ਆਏਗਾ ਨਾ ਮੈਂ ਆਪਦੇ ਦਿਲੋਂ ਦਾਨ ਕਰਾਂਗਾ ਉਹ ਵੀ ਪੂਰੇ 2 ਕਿਲੋ ਆਟਾ ਪੂਰਾ ਪੂਰਾ 2 ਕਿਲੋ पागल औरत नूं अपने घर ले आई है ओ पागल औरत सी गगन पर हुण ओ पहला वांग गंदी नहीं रही हौली हौली उन्हां च बहुत बदलाव आ गया हुण तां ओह सानूं पछाणन लग पए ने ਪਹਿਲਾਂ ਤੇ ਵਿੱਕੀ ਵੀਰ ਜੀ ਉਹਨਾਂ ਨੂੰ ਮਾਂ ਕਹਿ ਕੇ ਬੁਲਾਉਂਦੇ ਸਨ ਪਰ ਹੁਣ ਉਹ ਇੰਨਾ ਇੰਪਰੂਵ ਹੋ ਗਏ ਨੇ ਕਿ ਉਲਟਾ ਸਾਨੂੰ ਆਪਣੇ ਬੱਚੇ ਕਹਿ ਕੇ ਬੁਲਾਉਂਦੇ ਨੇ ਤੇ ਜਦੋਂ ਮੈਨੂੰ ਬੱਚੇ ਦੀ ਤਰ੍ਹਾਂ ਪਿਆਰ ਕਰਦੇ ਨੇ ਤਾਂ ਮੈਨੂੰ ਵੀ ਉਹਨਾਂ ਦੀ ਆਵਾਜ਼ 'ਚ ਆਪਣੀ ਮਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਮੰਮਾ ਗੁਜ਼ਰ ਗਏ ਮਾਂ ਦਾ ਪਿਆਰ ਮੈਨੂੰ ਨਹੀਂ ਪਤਾ ਪਰ ਉਹਨਾਂ ਦੀ ਸੋਚ ਮੈਨੂੰ ਮਾਂ ਦੇ ਪਿਆਰ ਦਾ ਅਹਿਸਾਸ ਹੁੰਦਾ ਮੈਨੂੰ ਆਪਣੀ ਮਾਂ ਨਾਲ ਮਿਲਾਈ ਰਿਸ਼ਤੇ ਸਿਰਫ ਉਹੀ ਨਹੀਂ ਹੁੰਦੇ ਕਦਾ ਜੋ ਬੰਦਾ ਤੂੰ ਮੇਰੇ ਖਾ ਕੇ ਹੁੰਦਾ ਕੁਝ ਰਿਸ਼ਤੇ ਉਹ ਵੀ ਹੁੰਦੇ ਨੇ ਜੋ ਇਨਸਾਨ ਆਪ ਬਣਾਉਂਦਾ ਕਿਉਂ ਬਈ ਕੀ ਗੱਲਾਂ ਹੋ ਰਹੀਆਂ ਨੇ ਬਸ ਭਾਬੀ ਇੱਧਰ ਉੱਧਰ ਦੀਆਂ ਮਾਰ ਰਹੇ ਹਾਂ ਆ ਲਓ ਗਰਮਾ ਗਰਮ ਚਾਹ ਪੀਓ ਨਹੀਂ ਮੈਂ ਤਾਂ ਆਪਣੀ ਚਾਹ ਦਾ ਕੱਪ ਇੱਥੇ ਹੀ ਚੁੱਕ ਲਏ ਮੈਂ ਸੋਚਿਆ ਮੈਂ ਵੀ ਤੁਹਾਡੇ ਨਾਲ ਗੱਲਾਂ ਕਰਕੇ ਇੰਜੋਏ ਕਰਾਂਗੀ ਜੇ ਮੈਂ ਤੁਹਾਨੂੰ ਡਿਸਟਰਬ ਨਹੀਂ ਕਰ ਰਹੀ ਤਾਂ ਕਮ ਔਨ ਭਾਬੀ ਅਸੀਂ ਤਾਂ ਅੱਗੇ ਹੀ ਟਾਈਮ ਲੱਭਦੇ ਤੁਹਾਡੇ ਨਾਲ ਗੱਲਾਂ ਕਰਨ ਲਈ ਸੱਚੀ ਚਲੋ ਫਿਰ ਚਾਹ ਪੀਓ ਅਮੇਜ਼ਿੰਗ ਤੁਹਾਡੇ ਹੱਥਾਂ ਦਾ ਜਾਦੂ ਹੱਲੇ ਤੱਕ ਬਰਕਰਾਰ ਹੈ ਸੱਚੀ ਸੱਚੀ ਭਾਬੀ ਗੱਲ ਤਾਂ ਦੱਸੋ ਇੰਨੀ ਲੰਬੀ ਜੁਦਾਈ ਤੋਂ ਬਾਅਦ
वीर जी वापस आए तुहानू कहो जा लग रहा मेरी इंटरव्यू ले रही है इंटरव्यू समझ लो पर दसो तो सही कि मैं एक लंबा वनवास मुक्या हूं वीरे ना रह के खुश हो ना मैं ना तेनों मारा शरारतन कोई और गल कर अच्छा तू दस तेरा बिजनेस किवें चल रहा है इंज लगता है जिवें किसी ने सपनों की रंगीन दुनिया चो कट के बेजान पथरीली जमीन से सुट दिता होगी जिंदगी च हर किसी नूं कदे ना कदे इस दौर तों गुजरना ही पैंदा है अपने सिमरन नूं वेख वो भी तो जिंदगी नूं संघर्ष मन के जी रही है ना भाभी मैं ते आप चाहनी हाँ कि वो मेरे नाल रल के कोई काम करे पर मैनूं पता है वो मेरी मदद नहीं लेगी एक्चुअली वो अपने आप उच्चा उठना चाहती है खुददारी उहदे च कुट कुट के भरी हुई है जदों जलंधर नौकरी करन आई सी मैं उन्हूं कहा भी कि गैस्ट हाउस विच रुकन दी की लोड़ है मेरा अपना घर है जलंधर च तू उत्थे रुक पर उन्हें साफ मना कर दिता भाभी वो अपना एक वक्रा नाम कमाना चाहती है अपनी एक पहचान बनाना चाहती है वो अपनी एक अलग दुनिया बसाना चाहती है हाँ जी ना फिर मेरी गगन ने की करना है के भाभी मैं कुछ ना कुछ तो करूंगी ना अपने मेरी भी ड्यूटी लाई होगी तो टाइम आएगा वेखी जाएगी भाभी ए बिंदास किससे भी कोई परवाह नहीं कोई मरे कोई जीवे सुथरा को लगता है सही में चंगा भाभी मैं हूं जल्दी है बहुत गप्पा मार लिया तू बह जा टिक के घर जाके की करना है तू फिर आऊंगी तुसी कभी घरों बाहर निकलो साडे वाला प्रोग्राम बनाओ ऐदा कर दें अगर जो नेक्स्ट टाइम आएगी ना फिर मैं प्रोग्राम बनावांगी ठीक है देखती हूँ थोड़ा प्रोग्राम मैं चल गगन तू आ जा नाल तेरे मैं वापसी पे ड्रॉप कर दूंगी भाभी मैं जावा चली जा पर छेती मुड़े चिंता ना करो भाभी मेरे नाल है कितने गवाच नहीं चली चल चलिए आरती मैं जरा प्रकाशोवल चली हाँ प्रकाशोवल आहो वो कई बारी कहती है कि तुसी आउंदे नहीं मैं क्या चल अज चक्कर मार ही आवां अच्छा हाजमा दुरुस्त करन चले हो मम्मी है ना परा अच्छा अच्छा मम्मी छेती आ जाओ क्यों तू मेरे तो की करवाना तुहाडे बिना मेरा जी नहीं लगता कमली ना होवे ता बस मैं आई हूं बड़ी मेहनत तो बाद सफल होया साल सैट होने की बस देखी हम तेरे कि लहरा मेहरा लग गया हीरे वर्गी नौ है तेरी तेनू भला कलेश का कादा डर नाले अशोक भी तो बड़े साऊ सुभा का मुंडा नहीं भैने अशोक सुभा का थोड़ा तिखा है यो की होया नहीं की दसा कल गोटे वाले साध आए सी दर ते अशोक ने बुरा भला कह के बेइज्जत करके उन्होंने घरों कढ़ता ता उन्होंने बहुत माड़ा क्यों की होया सुभा गोटे वाले साध जी तो बहुत पहुंची हुई हस्ती ने आले दुआले दे दसा पिंडा दे लोग उन्हां नूं मानदे आ वो तो बहुत करनी वाले आ वो तो एक दिन बिच ही अंबरों हेठां सुट लैंदे बंदे नूं नाले तू नाइयां दे मेठी दे मुंडे नूं तो जानदी है ना हाँ उही जिहदा साल डेढ़ साल पहला व्याह होया सी हुण तां उहदे चन्न वर्गा मुंडा जदों उह पैदा होया सी ना
ਉਹਨੂੰ 8-9 ਦਿਨਾਂ ਵਿੱਚ ਪੀਲੀਆ ਹੋ ਗਿਆ ਸੀ। ਪੀਲੀਆ ਵੀ ਇਸ ਹੱਦ ਤੱਕ ਕਿ ਡਾਕਟਰਾਂ ਨੇ ਜਵਾਬ ਹੀ ਦੇ ਦਿੱਤਾ ਸੀ। ਫਿਰ ਕੀ ਹੋਇਆ? ਫਿਰ ਕੀ, ਮੇਛੀ ਨੇ ਮੁੰਡੇ ਨੂੰ ਸਾਧਾਂ ਦੇ ਚਰਨਾਂ 'ਤੇ ਲਿਜਾ ਧਰਿਆ। ਤੈਨੂੰ ਯਕੀਨ ਨਹੀਂ ਹੋਣਾ, ਮੁੰਡਾ ਦੂਜੇ ਦਿਨ ਚੰਗਾ ਹੋ ਗਿਆ। ਸੱਚੀ? ਲੈ ਹੋਰ ਮੈਂ ਝੂਠ ਕਹਿੰਦੀ ਹਾਂ, ਆਪਣੀ ਰਾਮ ਰੱਖੀ ਦੀ ਸੁਣ ਲਾ। 2-3 ਸਾਲਾਂ ਤੋਂ ਪਈ ਮੰਜੇ 'ਤੇ ਮੌਤ ਰੇੜੀ ਕਰਦੀ ਸੀ। ਸਾਧਾ ਨੇ ਉਹਨਾਂ ਦੇ ਦੁੱਧ ਦਾ ਐਸਾ ਛੱਟਾ ਮਾਰਿਆ, ਦਿਨਾਂ 'ਤੇ ਨਾ ਵਰਨਾ ਹੋ ਗਈ। ਸੱਚੀ? ਲੈ ਹੋਰ ਮੈਂ ਝੂਠ ਕਹਿੰਦੀ ਹਾਂ। ਫਿਰ ਤਾਂ ਅਸ਼ੋਕ ਨੇ ਸਾਧਾਂ ਦੇ ਖਿਲਾਫ਼ ਬੋਲ ਕੇ ਬਹੁਤ ਮਾੜਾ ਕੀਤਾ। ਕਿਉਂ, ਕੀ ਹੋਇਆ? ਸੋਭਾ, ਵੈਸੇ ਤਾਂ ਸਾਧ ਜੀ ਦਾ ਮਨ ਬਹੁਤ ਦਿਆਲਿਆ, ਪਰ ਜੇ ਉਹਨਾਂ ਨੂੰ ਕਿਸੇ 'ਤੇ ਗੁੱਸਾ ਆ ਜਾਏ ਨਾ, ਉਹ ਕਿਸੇ ਨੂੰ ਨਹੀਂ ਬਖਸ਼ਦੇ। ਆਪਣੇ ਸ਼ਰਮੇ ਨੂੰ ਤਾਂ ਤੂੰ ਜਾਣਦੀ ਹੋਣੀ ਆ, ਉਹਨੂੰ ਕਾਰਖਾਨੇ ਦਾ ਇੰਨਾ ਘਮੰਡ ਸੀ। ਸਾਧ ਜੀ ਤਾਂ ਉਹਦੇ ਦਰ 'ਤੇ ਵੀ ਗਏ, ਪਰ ਹੰਕਾਰੀ ਸ਼ਰਮੇ ਨੇ ਉਹਨੂੰ ਚੰਗੀ ਤਰ੍ਹਾਂ ਜਲੀਲ ਕਰਕੇ ਘਰੋਂ ਕੱਢਿਆ। ਫਿਰ ਕੀ ਹੋਇਆ? ਫਿਰ ਕੀ ਹੋਣਾ ਸੀ, ਕਾਰਖਾਨੇ ਦਾ ਦਿਨਾਂ 'ਤੇ ਭੱਠਾ ਬਹਿ ਗਿਆ। ਨਹੀਂ ਪ੍ਰਕਾਸ਼ੋ, ਸਾਧ ਜੀ ਕਿਤੇ ਸਾਡੇ ਨਾਲ ਵੀ ਨਾਰਾਜ਼ ਨਾ ਹੋ ਜਾਣ। ਅਸ਼ੋਕ ਨੇ ਉਹਨੂੰ ਕੀ ਕਿਹਾ ਸੀ? ਨਹੀਂ ਭੈਣਾ, ਕੀ ਦੱਸਾਂ, ਮੇਰੀ ਤਾਂ ਦੱਸਦਿਆਂ ਵੀ ਜੀਭ ਕੰਬਦੀ ਹੈ। ਤੂੰ ਦੱਸ ਤਾਂ ਸਹੀ। ਅਸ਼ੋਕ ਨੇ ਤਾਂ ਉਹਨਾਂ ਨੂੰ ਚੋਰ ਅਤੇ ਪਖੰਡੀ ਤੱਕ ਕਹਿਤਾ। ਹਾਏ ਹਾਏ, ਫਿਰ ਤਾਂ ਤੁਸੀਂ ਆਪਣਾ ਬੇੜਾ ਆਪੇ ਗਰਕ ਕਰ ਲਿਆ। ਸਾਧ ਜੀ ਕੁਛ ਬੋਲੇ ਨਹੀਂ ਸੁਣ ਕੇ? ਬੋਲੇ ਤਾਂ ਕੁਛ ਨਹੀਂ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਜੋ ਕ੍ਰੋਧ ਸੀ ਨਾ, ਉਸ ਤੋਂ ਲੱਗ ਰਿਹਾ ਸੀ ਕਿ ਮਨ ਹੀ ਮਨ ਸਾਨੂੰ ਕੋਈ ਸ਼ਰਾਪ ਦੇ ਰਹੇ। ਸਾਧਾਂ ਦੇ ਕ੍ਰੋਧ ਤੋਂ ਬਚਣਾ ਚਾਹੀਦਾ। ਨਹੀਂ ਭੈਣਾ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਕਮਾਨੋਂ ਨਿਕਲਿਆ ਤੀਰ ਤਾਂ ਹੁਣ ਵਾਪਸ ਨਹੀਂ ਹੋਣਾ। ਤੂੰ ਮੈਨੂੰ ਇਹ ਦੱਸ ਕਿ ਸਾਧਾਂ ਦੇ ਗੁੱਸੇ ਨੂੰ ਕਿਵੇਂ ਸ਼ਾਂਤ ਕੀਤਾ ਜਾਵੇ? ਸਾਧਾਂ ਦੇ ਗੁੱਸੇ ਨੂੰ ਤਾਂ ਸਾਧਾਂ ਦੇ ਡੇਰੇ ਜਾ ਕੇ ਸ਼ਾਂਤ ਕੀਤਾ ਜਾ ਸਕਦਾ। ਪਰ ਮੈਂ ਤਾਂ ਕਦੀ ਉਹਨਾਂ ਦੇ ਡੇਰੇ ਗਈ ਨਹੀਂ। ਲੈ ਤੈਨੂੰ ਮੈਂ ਜਾਊਂਗੀ, ਤੂੰ ਇੱਕ ਵਾਰੀ ਤਿਆਰ ਤਾਂ ਹੋ ਜਾਣ ਨੂੰ। ਮੈਨੂੰ ਤਾਂ ਡਰ ਲੱਗ ਰਿਹਾ, ਜੇ ਕਿਤੇ ਅਸ਼ੋਕ ਨੂੰ ਪਤਾ ਲੱਗ ਗਿਆ ਤਾਂ ਉਹਨੇ ਉਹ ਕਲੇਸ਼ ਕਰਨਾ ਕਿ ਪੁੱਛੋ ਕੁਛ ਨਾ। ਅਸ਼ੋਕ ਤਾਂ ਹਜੇ ਬੱਚਾ, ਉਹਨੂੰ ਕੀ ਪਤਾ? ਨਾਲੇ ਅਮਰੀਕਾ 'ਚ ਰਹਿੰਦੇ ਬੱਚੇ ਨੂੰ ਸਾਧਾ ਸੰਤਾਂ ਬਾਰੇ ਕਾਹਦਾ ਪਤਾ। ਪਰ ਮੈਨੂੰ ਬਹੁਤ ਡਰ ਲੱਗ ਰਿਹਾ, ਕਿਸੇ ਨੂੰ ਪਤਾ ਤਾਂ ਨਹੀਂ ਲੱਗੇਗਾ? ਕਿਸੇ ਨੂੰ ਪਤਾ ਕਿੱਦਾਂ ਲੱਗ ਜਾਊ, ਜਾਂ ਤੂੰ ਕਿਸੇ ਨੂੰ ਦੱਸੇਗੀ ਨਾ। ਆਪਾਂ ਚੁੱਪ ਚਾਪ ਜਾਵਾਂਗੇ ਤੇ ਚੁੱਪ ਚਾਪ ਵਾਪਸ ਆ ਜਾਵਾਂਗੇ। ਕਦੋਂ ਜਾਈਏ ਫਿਰ? ਸਾਨੂੰ ਛੇਤੀ ਚੱਲਣਾ ਚਾਹੀਦਾ। ਜੇ ਸਾਧਾ ਨੇ ਆਪਣੇ ਕ੍ਰੋਧ ਦਾ ਬਾਣ ਚਲਾਤਾ ਨਾ, ਸਭ ਕੁਛ ਨਸ਼ਟ ਹੋ ਜਾਊਗਾ, ਸਭ ਕੁਛ। ਗਗਨ? ਹਾਂਜੀ ਵੀਰ ਜੀ। ਕਿੱਥੇ ਗਈ ਸੀ? ਪਾਲੀ ਦੇ ਨਾਲ ਗਈ ਸੀ। ਕਿੱਥੇ? ਪਾਲੀ ਦੇ ਘਰ। ਕਿਉਂ? ਵੈਸੇ ਵੀਰ ਜੀ, ਮਤਲਬ ਬਿਨਾ ਕਿਸੇ ਕੰਮ ਤੋਂ? ਵੀਰ ਜੀ, ਪਾਲੀ ਮੇਰੀ ਬਚਪਨ ਦੀ ਸਹੇਲੀ ਹੈ, ਅਸੀਂ ਬਚਪਨ ਤੋਂ ਇੱਕ ਦੂਸਰੇ ਨੂੰ ਜਾਣਦੇ ਹਾਂ। ਤੂੰ ਹੁਣ ਬੱਚੀ ਨਹੀਂ ਰਹੀ, ਵੈਸੇ ਵੀ ਉਹਦੇ ਘਰ ਰਹਿੰਦਾ ਤਾਂ ਸ਼ਰਾਬੀ ਜਿਹਾ ਭਰਾ ਰਹਿੰਦਾ। ਸਮਝਦਾ, ਪਰ ਤੂੰ ਉਹਦੀ ਭੈਣ ਤਾਂ ਸਮਝਣ ਤੇ ਹੋਣ ਵਿੱਚ ਬੜਾ ਫਰਕ ਹੁੰਦਾ। ਮਤਲਬ ਸਿੱਧਾ ਜੇ, ਮੈਂ ਨਹੀਂ ਚਾਹੁੰਦਾ ਕਿ ਤੂੰ ਬਿਨਾਂ ਕਿਸੇ ਕੰਮ ਤੋਂ ਕਿਸੇ ਦੇ ਘਰ ਆਉਂਦੀ ਜਾਂਦੀ। ਮੈਂ ਤੈਨੂੰ ਇੰਨੀ ਖੁੱਲ੍ਹ ਨਹੀਂ ਦੇਣੀ ਚਾਹੁੰਦਾ ਕਿ ਮੈਨੂੰ ਹੁਣ ਫਿਰ ਉੱਠ ਦਿਨ ਦੇਖਣਾ। ਤੁਹਾਡੀ ਜਾਨ ਤੋਂ ਬਿਨਾਂ ਕਿਤੇ ਵੀ ਜਾਵਾਂਗੇ।
ਦੀਆਂ ਖੁਸ਼ੀਆਂ ਲੈ ਕੇ ਜਾ ਰਿਹਾ ਤੇਰੇ ਘਰ ਦੀਆਂ ਖੁਸ਼ੀਆਂ ਲੈ ਕੇ ਜਾ ਰਿਹਾ ਮੈਂ ਤੇਰੇ ਘਰ ਦੀਆਂ ਖੁਸ਼ੀਆਂ ਲੈ ਕੇ ਜਾ ਰਿਹਾ ਮੈਂ